ਉਹਦੀ ਮਾਂ ਤੇ ਨਾਲ ਉਹਦੀ ਬਦਮਾਸ਼ੀ ਵੀ ਦਮ ਤੋੜ ਚੁੱਕੀ ਹੈ। ਹੁਣ ਇੱਕ ਜਵਾਨ ਧੀ ਦੇ ਪਿਓ ਦਾ ਘਰ ਹੈ, ਕਿਸੇ ਖਾਨ ਬਦਮਾਸ਼ ਦਾ ਡੇਰਾ ਨਹੀਂ। ਅੱਜ ਤੋਂ ਬਾਅਦ ਇਸ ਘਰ। ਅਸਲਾਮ ਅਲੈਕੁਮ ਨਾਜ਼ਰੀਨ, ਮੈਂ ਤਾਰਕ ਸਾਨੀ ਤੇ ਤੁਸੀਂ ਵੇਖ ਰਹੇ ਹੋ ਮੇਰੇ ਯੂਟਿਊਬ ਚੈਨਲ ਰੈਬਰ ਇੰਟਰਟੇਨਮੈਂਟ ਪਲੱਸ। ਅੱਜ ਜਿਹੜੀ ਫਿਲਮ ਲੈ ਕੇ ਮੈਂ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਰਿਹਾ, ਇਹ ਫਿਲਮ 10 ਅਗਸਤ 1973 ਵਿੱਚ ਰਿਲੀਜ਼ ਹੋਣ ਵਾਲੀ ਇੱਕ ਰੰਗੀਨ ਪੰਜਾਬੀ ਫਿਲਮ ਸੀ। ਔਰ ਨਾਜ਼ਰੀਨ, ਇਸ ਫਿਲਮ ਵਿੱਚ ਸੁਲਤਾਨ ਰਾਏ ਨੇ ਬਤੌਰ ਵਿਲਨ ਬਹੁਤ ਜਾਨਦਾਰ ਕਿਸਮ ਦਾ ਕੰਮ ਕੀਤਾ ਹੈ। ਔਰ ਅਗਰ ਇਸ ਫਿਲਮ ਵਿੱਚੋਂ ਸੁਲਤਾਨ ਰਾਏ ਦੀ ਐਕਟਿੰਗ ਕੱਢ ਦਿੱਤੀ ਜਾਏ, ਇਹ ਫਿਲਮ ਬਿਲਕੁਲ ਜ਼ੀਰੋ ਹੋ ਜਾਂਦੀ ਹੈ। ਇਸ ਫਿਲਮ ਦੇ ਅਦਾਕਾਰ ਨੇ ਸੁਲਤਾਨ ਰਾਏ ਫਿਰਾ ਸਲਮਾ ਦਾ ਖਿਆਲ ਕਰੋ, ਫਰਦੋਸ, ਜ਼ੁਮਰਦ, ਕੁਛ ਲੁੱਟ ਕੇ ਹੁਣ ਮੈਨੂੰ ਹੋਸ਼ ਪਿਆ ਕਰਾਂ ਲੈ, ਸਲਮਾ ਮੁਮਤਾਜ਼, ਰੱਬ ਦਾ ਵਾਸਤਾ ਛੇਤੀ ਨਾਲ ਸਲਮਾ, ਮਨਵਰ ਜ਼ਰੀਫ, ਇਹਨੂੰ ਕਹੋ ਤੇਰੀ ਮਾਂ ਦਾ ਗਾਟਾ ਲਾ ਕੇ, ਮਸੂਦ ਅਖਤਰ, ਉਸ ਬਣ ਕੇ ਦੋਸਤੀ ਨੂੰ ਫਰੇਬ ਤੇ, ਅਤਿਆਤ ਫਾਜ਼ਲ ਭੱਟ, ਮੁਸਨਫ ਜ਼ਕੀ ਬੀਏ, ਫਿਲਮ ਸਾਜ਼ ਫਾਜ਼ਲ ਭੱਟ ਤੇ ਮੌਸੀਕੀ ਨਜ਼ੀਰ ਅਲੀ। ਇਸ ਫਿਲਮ ਦਾ ਟਾਈਟਲ ਰੋਲ ਅਦਾਕਾਰਾ ਨਬੀਲਾ ਨੇ ਅਦਾ ਕੀਤਾ ਹੈ। ਆਪਣੀ ਗੈਰਤ ਨੂੰ ਖਡਾਉਣਾ ਸਮਝ ਕੇ ਸ਼ੇਰ ਖਾਨ ਤੇ ਸ਼ਾਦੋ, ਇਹ ਕਹਾਣੀ ਹੈ ਸ਼ੇਰ ਖਾਨ ਸੁਲਤਾਨ ਰਾਏ ਤੇ ਸ਼ਾਦੋ ਨਬੀਲਾ ਦੀ। ਸ਼ੇਰ ਖਾਨ ਸ਼ਾਦੋ ਨੂੰ ਪਸੰਦ ਕਰਦਾ ਹੈ ਤੇ ਉਸਦੀ ਸ਼ਾਦੀ ਵਾਲੇ ਦਿਨ ਉਹਦੀ ਬਰਾਤ ਤੇ ਹਮਲਾ ਕਰ ਦਿੰਦਾ ਹੈ। ਔਰ ਕਾਫੀ ਗੁੰਡਾਗਰਦੀ ਤੇ ਲੜਾਈ ਮਾਰ ਕੁਟਾਈ ਕਰਦਾ ਹੈ। ਪੁਲਿਸ ਸ਼ੇਰ ਖਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਔਰ ਉਹਨੂੰ ਜੇਲ੍ਹ ਹੋ ਜਾਂਦੀ ਹੈ। ਸ਼ਾਦੋ ਦੀ ਸ਼ਾਦੀ ਹੋ ਜਾਂਦੀ ਹੈ ਤੇ ਉਹਦੀ ਇੱਕ ਬੱਚੀ ਆਉਂਦੀ ਹੈ। ਸਲਮਾ ਮੁਮਤਾਜ਼ ਨੇ ਇਸ ਫਿਲਮ ਵਿੱਚ ਸ਼ਾਦੋ ਦੀ ਜਿਠਾਨੀ ਦਾ ਰੋਲ ਅਦਾ ਕੀਤਾ ਹੈ, ਜਿਹੜੀ ਸ਼ਾਦੋ ਨੂੰ ਸਖ਼ਤ ਨਾਪਸੰਦ ਕਰਦੀ ਹੈ। ਸ਼ੇਰ ਖਾਨ ਜੇਲ੍ਹ ਤੋਂ ਰਿਹਾ ਹੋ ਕੇ ਆਉਂਦਾ ਹੈ ਔਰ ਆ ਕੇ ਸ਼ਾਦੋ ਤੇ ਖਾਮਨ ਤੇ ਉਹਦੇ ਜੇਠ ਨੂੰ ਕਤਲ ਕਰ ਦਿੰਦਾ ਹੈ ਔਰ ਸ਼ਾਦੋ ਨੂੰ ਅਗਵਾ ਕਰਕੇ ਘੋੜੇ ਤੇ ਲੈ ਕੇ ਜਾ ਰਿਹਾ ਹੁੰਦਾ ਹੈ ਤੇ ਸ਼ਾਦੋ ਘੋੜੇ ਤੋਂ ਡਿੱਗ ਜਾਂਦੀ ਹੈ ਤੇ ਚੋਟ ਲੱਗਣ ਤੋਂ ਬਾਅਦ ਆਪਣੀ ਯਾਦਾਸ਼ਤ ਖੋ ਜਾਂਦੀ ਹੈ। ਪਿੰਡ ਵਾਲੇ ਲੋਕ ਸ਼ਾਦੋ ਨੂੰ ਪਛਾਣ ਕੇ ਉਹਦੇ ਘਰ ਛੋੜ ਜਾਂਦੇ ਨੇ, ਲੇਕਿਨ ਸ਼ਾਦੋ ਦੀ ਜੇਠਾਨੀ ਸਲਮਾ ਮੁਮਤਾਜ਼ ਉਹਨੂੰ ਧੱਕੇ ਦੇ ਕੇ ਘਰੋਂ ਕੱਢ ਦਿੰਦੀ ਹੈ। ਬੱਚੇ ਜਵਾਨ ਹੋ ਜਾਂਦੇ ਨੇ। ਸ਼ਾਦੋ ਦੀ ਬੇਟੀ ਨਾਜ਼ੋ, ਫਰਦੋਸ ਤੇ ਸਲਮਾ ਮੁਮਤਾਜ਼, ਬੇਟੇ ਅਸਲਮ ਤੇ ਬੇਟੀ ਸਲਮਾ। ਅਸਲਮ ਦਾ ਕਿਰਦਾਰ ਇਜਾਜ਼ ਨੇ ਅਦਾ ਕੀਤਾ ਹੈ ਤੇ ਸਲਮਾ ਦਾ ਕਿਰਦਾਰ ਅਦਾਕਾਰ ਜ਼ੁਮਰ ਨੇ ਅਦਾ ਕੀਤਾ ਹੈ। ਸਲਮਾ ਤੇ ਅਸਲਮ ਪੜ੍ਹ ਜਾਂਦੇ ਨੇ, ਅਸਲਮ ਡਾਕਟਰ ਬਣ ਜਾਂਦਾ ਹੈ, ਲੇਕਿਨ ਨਾਜ਼ੋ ਅਨਪੜ੍ਹ ਤੇ ਜਾਹਿਲ ਗਵਾਰ ਰਹਿ ਜਾਂਦੀ ਹੈ। ਜਹਾਨ ਤੇਰੀ ਜ਼ਬਾਨ ਤੇ ਬਜ਼ੁਰਗ ਦਾ ਲਫ਼ਜ਼ ਆਇਆ ਤੇ ਮੈਂ ਤੇਰੀ ਜ਼ਬਾਨ ਨੂੰ ਹਮੇਸ਼ਾ ਲਈ ਖਾਮੋਸ਼ ਕਰ ਦਿਆਂਗਾ ਜੇ ਇਹ ਜ਼ਬਾਨ, ਕਿਉਂਕਿ ਅਸਲਮ ਦੀ ਮਾਂ ਇਹ ਨਹੀਂ ਚਾਹੁੰਦੀ ਕਿ ਨਾਜ਼ੋ ਪੜ੍ਹ ਲਿਖ ਜਾਏ, ਉਹ ਉਹਨੂੰ ਜੈਲ ਤੇ ਗਵਾਰ ਰੱਖ ਕੇ ਘਰ ਦਾ ਕੰਮ ਕਰਵਾਉਂਦੀ ਹੈ। ਡਾਕਟਰ ਅਸਲਮ ਨਾਜ਼ੋ ਫਰਦੋਸ ਨੂੰ ਪਸੰਦ ਕਰਦਾ ਹੈ, ਜਦਕਿ ਸਲਮਾ ਮੁਮਤਾਜ਼ ਇਹ ਚਾਹੁੰਦੀ ਹੈ ਕਿ ਉਹਦੀ ਸ਼ਾਦੀ ਕਿਸੇ ਗਰੀਬ ਨਾਲ ਕਰਕੇ ਉਹਨੂੰ ਘਰ ਤੋਂ ਰੁਖਸਤ ਕਰ ਦਿੱਤਾ ਜਾਏ। ਜਦੋਂ ਮਾਂ ਨੂੰ ਪਤਾ ਚੱਲਦਾ ਹੈ ਕਿ ਅਸਲਮ ਨਾਜ਼ੋ ਨੂੰ ਪਸੰਦ ਕਰਦਾ ਹੈ ਤੇ ਉਹ ਅਸਲਮ ਤੇ ਸਖ਼ਤ ਗੁੱਸੇ ਹੁੰਦੀ ਹੈ। ਇੱਧਰ ਉਹਦੀ ਆਪਣੀ ਧੀ ਸਲਮਾ ਜ਼ੁਮਰਦ ਇੱਕ ਲੜਕੇ ਮਸੂਦ ਅਖਤਰ ਨਾਲ ਪਿਆਰ ਕਰਦੀ ਹੈ ਔਰ ਰਾਤ ਦੀ ਤਾਰੀਕੀਆਂ 'ਚ ਉਹਦੇ ਨਾਲ ਮੁਲਾਕਾਤਾਂ ਕਰਦੀ ਹੈ। ਇੱਕ ਦਿਨ ਜਦੋਂ ਮਸੂਦ ਅਖਤਰ ਸਲਮਾ ਦੇ ਘਰ ਆਉਂਦਾ ਹੈ ਤੇ ਉਹਦੀ ਮਾਂ ਵੇਖ ਲੈਂਦੀ ਹੈ ਔਰ ਆ ਕੇ ਅਸਲਮ ਨੂੰ ਜਗਾਉਂਦੀ ਹੈ ਔਰ ਸਾਰਾ ਇਲਜ਼ਾਮ ਨਾਜ਼ੋ ਤੇ ਲਗਾ ਕੇ ਉਹਨੂੰ ਘਰੋਂ ਕੱਢ ਦਿੰਦੀ ਹੈ। ਨਾਜ਼ੋ ਇਸ ਤੋਂ ਬਾਅਦ ਖੁਦਕੁਸ਼ੀ ਕਰਨ ਜਾਂਦੀ ਹੈ, ਲੇਕਿਨ ਸ਼ੇਰ ਖਾਨ ਆ ਕੇ ਨਾਜ਼ੋ ਨੂੰ ਬਚਾ ਲੈਂਦਾ ਹੈ ਔਰ ਚੱਕਰ ਦੇ ਕੇ ਉਹਨੂੰ ਧੀ ਬੁਲਾ ਕੇ ਆਪਣੇ ਘਰ ਲੈ ਆਉਂਦਾ ਹੈ। ਇੱਕ ਧੀ ਦਾ ਪਿਓ ਬਣਨ ਤੋਂ ਪਹਿਲਾਂ ਇਹਨਾਂ ਅੱਖਾਂ ਨੇ ਬੇਸ਼ੁਮਾਰ ਕਾਤਲ ਤੇ ਖੂਨੀ ਵੇਖੇ ਨੇ, ਤੇਰੇ ਪਿਓ ਦੇ ਕਾਤਲ ਨੂੰ ਤੇ ਮੈਂ। ਜਦੋਂ ਨਾਜ਼ੋ ਸ਼ੇਰ ਖਾਨ ਦੇ ਘਰ ਦਾਖਲ ਹੁੰਦੀ ਹੈ ਤੇ ਸ਼ੇਰ ਖਾਨ ਦੇ ਬਹੁਤ ਸਾਰੇ ਲੂਚੇ ਲਫਾਂਗੇ ਦੋਸਤ ਹੁੰਦੇ ਨੇ, ਨਾਜ਼ੋ ਡਰ ਜਾਂਦੀ ਹੈ
लेकिन शेर खान तसली दे के उन्हें अंदर लै जाता है और खुद पैर शराब पी के दोस्तों जाता है तो नाजो की इज्जत लुटन की कोशिश करता है। नाजो नू काफ़ी लान तान कर दी है कि तू तो मैनू ही क्या सी। आखिरकार शेर खान का जमीर जाग जाता है और वह उन्हें अपनी सगी धी बुला लेंदा है। तो शेर खान अपने दोस्तों धक्के मार के घरों कढ दिंदा है कि वह एक जवान धी का प्यो होवे। नाजो अपनी प्यो दे कातल दे बारे च शेर खान दे नाल गल करदी है और शेर खान नाजो नाल वादा करदा है कि वह उन्हें मरण तो पहले उहदे प्यो दे कातल दे बारे जरूर दसेगा। इधर दारा जिहड़ा कि शेर खान का दोस्त होंदा है वह नाजो नूं चुक के लै जांदा है। शेर खान जदों घर वापस आंदा है तो वेखदा है कि नाजो का दुपट्टा होंदा है लेकिन नाजो नहीं होंदी। तो शेर खान नूं पूरा शक होंदा है कि यह हरकत दारे दी है। वह दारे दे डेरे ते जांदा है तो लड़ाई के दौरान दारे नूं कतल कर दिंदा है और खुद भी जख्मी हो जाता है। उन्हें जख्मी हालत ही नाजो अपने घर लैके आ जाती है और डॉक्टर की तलाश ही निकलती है। इधर शादो की यादाश भी वापस आ जाती है। जदों नाजो डॉक्टर की तलाश ही निकलती है डॉक्टर नूं वेखती है कि वह डॉक्टर असलम होंदा है। उन्हें वेख के जो ही वापस पलटती है डॉक्टर असलम पीछा करता है तो वह घर पहुँच जाता है। खैर शेर खान मरण तो पहले नाजो नू दसदा है कि उही उहदे प्यो दा कातिल है। नबीला शादो उन्हें गोली मारना चाहती है लेकिन नाजो अपनी माँ नू कहती है कि जदों एक बंदा अपने गुनाह का इतराफ कर लवे तो उन्हें माफ़ कर देना चाहिए। वह भी शेर खान नू माफ़ कर देती है और शेर खान जंबाक हो जाता है।